ਖੜਾ ਕਹੂੰ ਤਾਂ ਮੈਂ ਜਾਊਂ ਇਹ ਵੱਡਾ ਫੈਸਲਾ ਹੈਗਾ ਪਹਿਲਾਂ ਵੀ ਜਿੱਥੇ ਗਏ ਸੀ ਤਾਂ ਇੱਕ ਵੱਡਾ ਵਿਵਾਦ ਖੜਾ ਹੋਇਆ ਸੀ ਜੀ ਜੀ ਲੱਗਦਾ ਕਿ ਇਸ ਵਾਰ ਜਿਹੜਾ ਇਹਦਾ ਜਵਾਬ ਦੇ ਜੱਜ ਵਧੀਆ ਹੋ ਜਾਏ ਤਾਂ ਅਸੀਂ ਤਾਂ ਪਿੱਛੇ ਆ ਰਹੇ देखो इन्हां जो रिश्ता है असल च मैं कहूंगा कि मनुख किसान है या लोग ने जो फैकल्टीज ने उन्होंने विनोवर करके उन्होंने किसान अंदोलन के डिस्ट्रिक्ट पक्ष तो नाल लैके आता हूँ इन्हों असी किसान यूनियन की तरह ही उदा ही नाल घड़ीस लिए सानू भी शोभा नहीं दो बट एज ए सपोर्टर ऑफ द मूवमेंट इन्हों हमने मैं मान लो मैं भी अगे चलिया उ जिदन साढ़े सारे किसान बंदे फड़े गए उधर आर्टिस्ट भी जाएंगे उधर मजदूर भी जाएंगे उधर औरतें भी जाएंगे उधर दलित भी जाए सारे जाएंगे बट जदों तक लड़न वाली जी मेन फोर्स अगे है उदों तक इन्हों का सपोर्टिव रोल ही बहुत कंप्लीमेंटरी रोल अदा करूंगा दैट वी शुड वेलकम दैट एंड दैट विल बी सो कंप्लीमेंटरी टू द मूवमेंट जिन्हें बहुत अच्छे रिजल्ट कटने में आने वाले सवाल है कि आर्टिस्ट का कोई भी आर्टिस्ट हो उसका इस आंदोलन से जुड़ना क्यों जरूरी है आप लोग क्यों लगा कि इस आंदोलन से जुड़ा जाए आर्टिस्ट जो होते हैं ना सर एक मशहूर बात थी कि ऊपर जब डिपार्टमेंट बांटे जा रहे थे ना बंदे नीचे आ रहे थे तो कोई बोला मैंने डॉक्टर बनना है बोले यार डॉक्टर बना दो कोई बोला मैंने ये बनना है हमारे जैसे कुछ बंदे थे बोले हमने सब कुछ बनना है बोले यार इन्हें कलाकार बना के नीचे तो हमारी जिम्मेदारी तो ज्यादा है हम समाज को आप किस तो बात के लिए आज बैठे हैं इसलिए कि जो हो रहा है उसको रिएक्ट कर रहे हैं तो कलाकार का भी तो पहला काम यही है बेसिकली ब्रदर जेड़े साडे शो लगदे ने ओ साडे जट भरा ही लाउंदे ने ਜਿਹੜੇ ਪੈਸੇ ਆਉਂਦੇ ਆ ਸਾਡੇ ਸ਼ੋਅ ਲੱਗਦੇ ਨੇ ਆਰਟਿਸਟ ਅਸੀਂ ਕਹਿੰਦੇ ਆ ਅਸੀਂ ਸ਼ੋਅ ਲਾਉਂਦੇ ਆ ਅਸੀਂ ਖੁਸ਼ੀ 'ਚ ਜਾਂਦੇ ਹਾਂ ਜਿਹੜੇ ਸ਼ੋਅ ਲਾਉਂਦੇ ਨੇ ਸਾਡੇ ਜੱਟ ਭਰਾ ਲਾਉਂਦੇ ਨੇ ਉਹ ਖੇਤੀ 'ਚੋਂ ਪੈਸੇ ਆਏ ਨੇ ਜੇ ਸਾਡੇ ਨਾਲ ਮੂਵੀਆਂ ਦੇਖਣ ਵਾਸਤੇ ਜਿਹੜੀ ਕਮਿਊਨਿਟੀ ਜਾਂਦੀ ਆ ਜਿਹੜਾ ਪੰਜਾਬ ਦਾ ਜੇ ਸਾਡਾ ਮਤਲਬ ਸਾਰਾ ਸਿਸਟਮ ਹੀ ਡੁੱਬ ਜੂਗਾ ਤੇ ਫਿਲਮਾਂ ਵੇਖਣ ਵਾਸਤੇ ਬੰਦਾ ਫਿਲਮ ਦੇਖ ਕੇ ਖੁਸ਼ ਹੋ ਕੇ ਜਾਊਗਾ ਨਾ ਮੂਵੀ ਦੇਖਣ ਖੁਸ਼ ਹੋ ਕੇ ਜਾਊਗਾ ਜਦੋਂ ਖੁਸ਼ੀ ਨਹੀਂ ਦੇਖਣ ਕੀ ਜਾਊਗਾ ਪੈਸੇ ਨਹੀਂ ਕੋਲ ਇੱਕ ਸਵਾਲ ਹੈ ਮਨ ਸਾਹਿਬ ਸਭ ਕੀ ਹੈ मन साहब जेकर की और इंसानियत की बात है ना तो उसकी जिम्मेदारी सारे शोभों की चाहे कलाकार हो राइटर हो डॉक्टर हो आज आप देख नहीं रहे ये डॉक्टर साहब बैठे हुए हैं कैलिफोर्निया चले इनका क्या लेना था वो आए भी कैलिफोर्निया से लेकिन लगे हुए हैं ना तो उसी तरह से कलाकार भी यार इसी देश का हिस्सा है बल्कि ये हमारे देश में कुछ हमने कर रखा है कि ये बंदा इस काम के लिए ये इसके लिए ये होता नहीं है रोनाल्ड रीगन वहां पे राष्ट्रपति बनते हैं कलाकार थे ये चीजों पे हमें जाना पड़ेगा मतलब जिस तरह की संयुक्त किसान मोर्चे ने फैसला लिया सीगा कि बीजेपी के आगुओं को घेरा जावे या फिर पिंडा दे विच घेरा जावे जिहड़े देता जवाब बेटा मन साहब कि जिहड़े पंजाब दे विच वड्डे वड्डे आर्टिस्ट जिहड़े अज बंबे जाके बैठे ने तुसीं पहले दिन तो जुड़े हुए हो उन्हां तो तुसीं भी जवाब तक भी करोगे जो उन्होंने जवाब मैं तक भी नहीं कीता हां क्योंकि सिंधु वीर वीर गल कल मैं इदा मनदीप ने भी ये सवाल पूछा सी मैं ऑलरेडी दा जवाब दे चुकी है कि जिहड़े इन्हां ने वीर ने पहला भी कहा एक मिट्टी का मसला है मिट्टी सारिया की होंगी है एक तो यह जमीर का मसला है जिहड़े आर्टिस्ट का जिक्र कर रहे हो मैं उन्होंने नाम भी लेना चाहती पर जिहड़े वो जाके जिथे भी पहुंचे हुए ने वो उन्होंने परसनल काबिलियत पर डिपेंड करता है असी उन्होंने मजबूर करिए कि तुम आके साथ हक च बोलो ये असं कर नहीं सकते पर बहुत लंबे समय बाद देखा गया अज तुम देखा गया अज यूथ अज ही बहुत ज्यादा इतने जनता देखने मिली है पहला इतने कोई भी ऐसा का नहीं देखने मिली ਜਿਹੜੀ ਤੁਸੀਂ ਗੱਲ ਕੀਤੀ ਸੀ ਨਾ ਉਹਦੇ ਵਿੱਚ ਇੱਕ ਗੱਲ ਪਹਿਲਾਂ ਕਹੀ ਗਈ ਸੀ ਕਿ ਜਿਹੜੀ ਇਹਨਾਂ ਨੇ ਵੀ ਗੱਲ ਕੀਤੀ ਕਿ ਜ਼ਮੀਰ ਹਰ ਇੱਕ ਦੀ ਹੁੰਦੀ ਹੈ ਮਿੱਟੀ ਹਰ ਇੱਕ ਦੀ ਹੁੰਦੀ ਹੈ ਆਵਾਜ਼ ਕਿਹਨੂੰ ਕਿਹਨੂੰ ਸੁਣਾਈ ਦਿੰਦੀ ਹੈ ਬਸ ਆਹੀ ਫਰਕ ਹੈ ਸਾਡੀ ਆਤਮਾ ਨੇ ਉਹ ਆਵਾਜ਼ ਸੁਣ ਲਈ ਅੱਜ ਤੁਸੀਂ ਸਾਹਮਣੇ ਬੈਠੇ ਹੋ ਜਿਨ੍ਹਾਂ ਦੀ ਆਤਮਾ ਨੇ ਆਵਾਜ਼ ਨਹੀਂ ਸੁਣੀ ਉੱਥੇ ਬੈਠੇ ਹੁਣ ਤੁਸੀਂ ਜੀ ਲੰਮਾ ਸਮਾਂ ਹੋ ਗਿਆ ਤੁਹਾਨੂੰ ਦੇਖਣ ਨੂੰ ਮਿਲਿਆ ਜਦੋਂ ਤੁਸੀਂ ਅੱਜ ਆਏ ਤਾਂ ਯੂਥ ਵੀ ਤੁਹਾਡੇ ਨਾਲ ਜੁੜਿਆ ਤੁਹਾਡੇ ਨਾਲ ਆਏ ਤੁਹਾਡੇ ਸਾਹਮਣੇ ਇੰਨਾ ਨਹੀਂ ਆਇਆ ਦੱਸ ਦੇ ਵੀ ਪਤਾ ਨਹੀਂ ਪੜੇ ਮੇਰੀ ਕੀ ਸੀ
ਜਦੋਂ ਆਪਾਂ ਖਟਕੜ ਸਾਰੇ ਇਕੱਠੇ ਹੋਏ ਸੀ ਤੁਸੀਂ ਉੱਥੇ ਸੀ ਨਹੀਂ ਤੁਸੀਂ ਮਿਸ ਕਰ ਰਹੇ ਅਸੀਂ ਅੰਦੋਲਨ ਚ 7 ਮਹੀਨਿਆਂ ਤੋਂ ਲਗਾਤਾਰ ਇੱਥੇ ਨਹੀਂ ਤੁਸੀਂ ਸਮਝੋ ਤਲਖ ਨਾ ਹੋ ਮੈਂ ਨਹੀਂ ਕਹਿੰਦਾ ਤੁਸੀਂ ਨਹੀਂ ਤਲਖ ਨਹੀਂ ਹੋ ਰਹੇ ਮੇਰਾ ਜਵਾਬ ਲੈ ਜਾਈਦਾ ਤੁਸੀਂ ਬੰਗੇ ਆਏ ਸੀ ਬੰਗੇ ਜਿੱਥੇ ਆਪਾਂ ਸਾਰੇ ਭਗਤ ਸਿੰਘ ਦੇ ਪਿੰਡ ਇਕੱਠੇ ਹੋਏ ਸੀ ਸਾਰੇ ਪੰਥਕ ਸਾਰੇ ਬੁੱਧੀਜੀਵ ਸਾਰੇ ਕਿਸਾਨ ਯੂਨੀਅਨ ਸਾਰੇ ਸਪੋਰਟਸਮੈਨ ਉਹ ਪਹਿਲਾ ਇਕੱਠ ਸੀ ਜਿਹਦੇ 'ਚ ਸਾਰੇ ਆਏ ਸੀ ਉੱਥੇ ਮੈਂ ਇਹ ਕਿਹਾ ਸੀ ਕਿ ਜ਼ਰੂਰੀ ਨਹੀਂ ਗਾਉਣ ਵਾਲਾ ਸਪੀਚ ਕਰਨ ਆਵੇ ਦੇਖੋ ਅਸੀਂ ਤੁਹਾਨੂੰ ਪਹਿਲਾਂ ਕਿਹਾ ਸੀ ਤਾਂ ਬੇਸਿਕਲੀ ਕਿਸਾਨ ਆ ਨਾ ਗਾਉਣ ਵਾਲੇ ਬਣ ਕੇ ਥੋੜ੍ਹੀ ਆਉਂਦੇ ਹਾਂ ਚਲੋ ਸਾਡੀ ਖੁਸ਼ਕਿਸਮਤ ਸਾਨੂੰ ਪਿਆਰ ਮਿਲਣਾ ਉੱਥੇ ਇਹੀ ਕਿਹਾ ਸੀ ਕਿ ਆਹ ਸਾਰੇ ਜਿਹੜੀਆਂ ਪੰਥਕ ਧਿਰਾਂ ਕਿਸਾਨ ਸਾਰੇ ਜਿਹੜਾ ਸਾਡੇ ਛੋਟੇ ਛੋਟੀਆਂ ਗੱਲਾਂ 'ਤੇ ਵਿਵਾਦ ਹੁੰਦੇ ਆ ਇਕੱਠੇ ਹੋ ਗਏ ਹੁਣ ਬੋਲਣਗੇ ਇਹ ਮੈਂ ਆਉਂਦਾ ਰਿਹਾ ਇਹ ਮੁੰਡੇ ਮੇਰੇ ਹਰਿਆਣਾ ਸਾਡਾ ਪਿੱਛੇ ਪਿੰਡ ਹੈ ਮੈਂ ਉੱਥੇ ਠਹਿਰਦਾ ਹੁੰਦਾ ਨਾਲ ਹੀ ਆ ਰਾਤ ਬਰਾਤੇ ਅਸੀਂ ਗੇੜਾ ਕੱਢ ਕੇ ਜਾਂਦੇ ਹਾਂ ਪਰ ਸਟੇਜ 'ਤੇ ਮੈਂ ਆਪ ਹੀ ਕਿਹਾ ਸੀ ਕਿ ਮੈਂ ਕੁਛ ਵਕਤ ਨਹੀਂ ਜਾਣਾ ਕੀ ਹੁੰਦਾ ਕਿ ਜਿਹੜੀ ਮਸ਼ਹੂਰੀ ਹੈ ਨਾ ਇਹ ਕੰਡਾ ਵੀ ਹੈ ਜਦੋਂ ਆਪਾਂ ਮੈਂ ਜੇ ਲੋੜ ਤੋਂ ਜ਼ਿਆਦਾ ਸਟੇਜਾਂ 'ਤੇ ਬੋਲਦਾ ਨਾ ਤਾਂ ਫਿਰ ਮੁਖਾਲਫ ਸ਼ੁਰੂ ਹੋ ਜਾਂਦੀ ਮੈਂ ਨਹੀਂ ਚਾਹੁੰਦਾ ਕਿ ਮੇਰਾ ਨਾਂ ਜਾਂ ਕਿਸੇ ਕੰਟਰੋਵਰਸੀ 'ਚ ਆਵੇ ਜਾਂ ਸਾਡੀ ਜਥੇਬੰਦੀ ਜਾਂ ਸਾਡੇ ਮੋਰਚੇ ਨੂੰ ਜਾਂ ਤੁਹਾਡੇ ਮੋਰਚੇ ਨੂੰ ਕੋਈ ਇਸ ਤਰ੍ਹਾਂ ਦਾ ਪੁਆਇੰਟ ਮਿਲੇ ਇਹੀ ਮੇਰਾ ਮਤਲਬ ਸੀ ਅੱਜ ਵੀ ਮੈਂ ਮਤੋਜ ਨੂੰ ਕਹਿੰਦਾ ਸੀ ਕਿ ਮੈਂ ਨਾਲ ਜਾਊਂਗਾ ਵੀ ਆਪਾਂ ਸਟੇਜ 'ਤੇ ਮੈਂ ਨਾ ਮੈਂ ਥੱਲੇ ਬੈਠੂੰਗਾ ਇਹ ਕਹਿੰਦੇ ਬੋਲਣਾ ਚਲੋ ਮੈਂ ਭਵਿੱਖ 'ਚ ਵੀ ਆਊਂਗਾ ਇੱਥੇ ਤੁਸੀਂ ਮੈਨੂੰ ਕੋਈ ਜਗ੍ਹਾ ਦੱਸੋ ਜਿੱਥੋਂ ਤੁਹਾਨੂੰ ਪਤਾ ਲੱਗੇ ਕਿ ਅਸੀਂ ਆ ਕੇ ਗਏ ਅੱਜ ਫਿਰ ਮੈਂ ਆਉਂਦਾ ਰਹਿੰਦਾ ਪਰ ਮੇਰੀ ਇਹ ਮੇਰੀ ਬੇਨਤੀ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਬਹੁਤਾ ਵਕਤ ਜਿਹੜੇ ਇਹ ਮੋਹਰੇ ਕਰੇ ਆ ਨਾ ਅਸੀਂ ਆਪਣੇ ਇਹਨਾਂ ਨੂੰ ਬੋਲਣ ਦੀਏ ਮਨ ਸਾਹਿਬ ਜੀ ਕੰਮ ਹੈ ਇਹੀ ਸਵਾਲ ਜਵਾਬ ਕਰਨਗੇ ਮਨ ਸਾਹਿਬ ਜੇਕਰ ਜਦੋਂ ਤੁਸੀਂ ਹੁਕਮ ਲਾਓਗੇ ਹਾਜ਼ਰ ਹੈ ਇੱਕ ਜੇਕਰ ਅੰਦੋਲਨ ਜਿੱਤਦੇ ਆ ਤਾਂ ਪੰਜਾਬ ਦੇ ਬਹੁਤ ਸਾਰੇ ਮੁੱਦੇ ਜਿਹੜੇ ਹਜੇ ਤੱਕ ਹੱਲ ਨਹੀਂ ਹੋਏ ਜੀ ਤੁਹਾਨੂੰ ਕੀ ਲੱਗਦਾ ਉਹ ਮੁੱਦੇ ਹੱਲ ਕਰਵਾਉਣ ਲਈ ਇੱਕ ਪੋਲੀਟੀਕਲ ਪਾਰਟੀ ਹੀ ਹੱਲ ਕਰ ਸਕਦੀ ਜਾਂ ਇੱਕ ਪ੍ਰੈਸ਼ਰ ਬਿਲਡ ਹੋ ਸਕਦਾ ਜਿਵੇਂ ਕਿ ਹੁਣ ਆਪਾਂ ਪ੍ਰੈਸ਼ਰ ਬਿਲਡ ਕਰਕੇ ਕੇਂਦਰ ਨੂੰ ਜਿਹੜਾ ਝੁਕਾਅ ਵੱਲ ਵੱਧ ਰਹੇ ਹਾਂ ਉਹ ਨੌਜਵਾਨ ਮੁੰਡੇ ਨੂੰ ਸਭ ਦੇ ਜ਼ਿਹਨ 'ਚ ਸਵਾਲ ਹੈ ਪਹਿਲਾਂ ਆਪਾਂ ਕੰਮ ਨਿਪਟਾ ਲਈਏ ਜੇਕਰ ਨਹੀਂ ਕਹਿਣਾ ਆਪਾਂ ਕਿ ਜੇਕਰ ਅਸੀਂ ਅੰਦੋਲਨ ਅਸੀਂ ਤਾਂ ਜਿੱਤਣਾ ਗੱਲ ਖਤਮ ਹੋ ਜਾਏ ਅਸੀਂ ਤਾਂ ਬੈਠੇ ਹਾਂ 5 ਸਾਲ ਚੱਲ ਜੇ 10 ਚੱਲ ਜੇ ਕੋਈ ਨਹੀਂ ਮਹਾਰਾਜ ਨੇ ਜੋ ਲਿਖਿਆ ਫਿਰ ਬਹੁਤ ਵਕਤ ਹੈ ਦੇਖੋ ਅਜੇ ਤਾਂ ਕਿਸੇ ਦੀ ਕਾਲ ਵੀ ਨਹੀਂ ਕਿਸੇ ਦਾ ਸੁਨੇਹਾ ਵੀ ਨਹੀਂ ਅਜੇ ਦੇਖੋ ਪਿੰਡਾਂ ਚ ਨੌਜਵਾਨ ਆਪ ਹੀ ਰਿਐਕਟ ਕਰਨ ਲੱਗੇ ਜਿਹੜੇ ਸਵਾਲ ਤੇਰੇ ਯਾਰ ਮੇਰੇ ਜ਼ਿਹਨ ਚ ਨਾ ਨੌਜਵਾਨ ਪੁੱਛਣ ਲੱਗ ਗਏ ਰੋਕ ਰੋਕ ਕੇ ਗੱਡੀਆਂ ਰੋਕਦੇ ਆ ਨੇਤਾਵਾਂ ਦੀਆਂ ਗੱਡੀਆਂ ਰੋਕ ਕੇ ਉਹਨਾਂ ਨੂੰ ਪੁੱਛਦੇ ਆ ਵੀ ਤੁਸੀਂ ਕੀ ਕੀਤਾ ਹੁਣ ਮਸਲਾ ਇਹ ਹੈ ਕਿ ਇਸ ਅੰਦੋਲਨ ਨੂੰ ਚਲਾਉਣ ਵਾਲੇ ਸਾਡੀਆਂ ਜਿਹੜੀਆਂ ਲੋਕਲ ਸਿਆਸੀ ਜਮਾਤਾਂ ਉਹਨਾਂ ਬਾਰੇ ਕੀ ਖਿਆਲ ਰੱਖਦੇ ਆ ਇਹ ਕਿਸ ਤਰ੍ਹਾਂ ਦੀ ਅੱਗੇ ਉਹਨਾਂ ਨਾਲ ਰਣਨੀਤੀ ਚਾਹੁੰਦੇ ਇਹ ਇਹ ਜਿਹੜੇ ਸਾਡੇ ਚਿੰਤਕ ਹੈ ਜਾਂ ਜਿਹੜੇ ਸਾਡਾ ਪੜ੍ਹਿਆ ਲਿਖਿਆ ਵਰਗ ਹੈ ਉਹਨਾਂ ਨੂੰ ਆਪਾਂ ਇਹ ਦੇਈਏ ਅਖਤਿਆਰ ਉਹ ਸਵਾਲ ਬਣਾਉਣ ਉਹ ਸਵਾਲਾਂ ਨੂੰ ਪ੍ਰਚਾਰਿਆ ਜਾਵੇ ਫਿਰ ਉਹ ਹਰ ਬੰਦਾ ਸਵਾਲ ਪੁੱਛੇ ਇਹ ਨਹੀਂ ਸਮਝਣਾ ਕਿ ਸਿੱਪੀ ਆ ਗਿਆ ਜਾਂ ਮੈਂ ਆ ਗਿਆ ਜਾਂ ਇਹ ਆਪਣਾ ਆ ਗਿਆ ਜਸ ਆ ਗਿਆ ਜਾਂ ਅਮਿਤ ਹੋ ਜਾ ਗਿਆ ਇਹ ਨਹੀਂ ਸੋਚਣਾ ਤੁਸੀਂ ਵੀ ਤਾਂ ਉਹੀ ਚੀਜ਼ ਹੋ ਜਦ ਤੁਸੀਂ ਆਪਣੇ ਪਿੰਡ ਦੇ ਬਾਹਰ ਖੜੋ ਤੁਸੀਂ ਮਾਲਕ ਹੋ ਤੁਹਾਡੇ ਕੋਲ ਸਵਾਲ ਹੈਗੇ ਆ ਤੁਸੀਂ ਪੁੱਛੋ ਇਹੀ ਤਾਂ ਕੰਮ ਕਰਨਾ ਕਿਸਾਨ ਯੂਨੀਅਨ ਦਾ ਜਿਹੜਾ ਧਰਨਾ ਜਦੋਂ ਸ਼ੁਰੂ ਹੋਇਆ ਸੀ ਉਦੋਂ ਆਪਾਂ ਸਾਰੇ ਜਣੇ ਥੋੜ੍ਹੇ ਜਿਹੇ ਸੀ ਹੁਣ ਸਾਰੇ ਭਾਰਤ 'ਚ ਹੋ ਗਿਆ ਇਸੇ ਤਰ੍ਹਾਂ ਜਦੋਂ ਤੁਸੀਂ ਸਵਾਲ ਪੁੱਛੋਗੇ ਜ਼ਰੂਰੀ ਨਹੀਂ ਮੈਂ ਪੁੱਛਾਂ ਤਾਂ ਤੁਹਾਨੂੰ ਦੇਖ ਕੇ 10 ਹੋਰ ਪੁੱਛਣਗੇ ਸੋ ਇਹ ਆਪਾਂ ਕਾਲੀ ਨਾ ਕਰੀਏ ਇਹ ਇੱਕ ਇਹ ਯੂਨੀਅਨ ਜਵਾਬ ਦੇਣਗੇ ਤਾਂ ਬੈਟਰ ਮੈਨੂੰ ਲੱਗਦਾ ਅੱਛਾ ਜਵਾਬ ਦੇਣਗੇ।